हाँ जी, दोबारा किसान एकता मोर्चे तो लाइव हाँ। साढ़े नाल ने कुलवंत संधु जी जमहूरी किसान सभा तो। संधु साहब, अज की मीटिंग तो बाद की संदेश देना चाहते हो साढ़े किसान भैणा भरावां? अज सरकार का वतीरा कोई बहुता चंगा नहीं रहा। जी पहला ऑफर की उही जी रद्द कर चुके उही ऑफर आई है। लगभग 6 महीने का फर्क पाते सी। असी किसान वीर बेनती करते हैं कि जिहड़ा दिल्ली वालों बहीरा घत्तो कोई ट्रैक्टर घर नहीं रहना चाहिए। ट्राली लैके आओ, 5 ट्रैक्टर नाल खाली लै आओ, 5-5 मुंडे बिठाल के ट्रालियाँ भर के लियाओ, गद्दे नाल लैके आओ, रजाइयां नाल लियाओ। मोर्चा अपन लंबा लाना पैना, सरकार नूं आपां चुकावांगे। 26 दा जिहड़ी आ परेड, वह एक लामिसाल आपां करिए। कोई भी नौजवान पिंड विच ना रहे, 24 तक तुहानूं आ जाना चाहिए तां कि टेंट वगैरह लग जाण। ट्रालियां दे उत्ते तरपैलां बन के आओ, पराली रख के, गद्दे रख के, रजाइयां रख के लियाओ ਤਾਂ ਕਿ ਆਪਾਂ ਠੰਡ ਤੋਂ ਵੀ ਬਚ ਸਕੀਏ। ਮੌਸਮ ਬਦਲ ਜਾਣਾ 5-4 ਦਿਨਾਂ ਤੱਕ, ਪਰ ਹਾਲੇ ਠੰਡ ਆ, ਠੰਡ ਤੋਂ ਆਪਾਂ ਕੋਈ ਨੁਕਸਾਨ ਨਾ ਹੋਵੇ। ਔਰ ਨਾਲ ਬੇਨਤੀ ਇਹ ਆ ਵੀ ਕਿਸੇ ਪ੍ਰਘਾਟ ਵਿੱਚ ਨਹੀਂ ਆਉਣਾ। ਸਾਡੇ ਗੁਰੂ ਸਾਹਿਬਾਨ ਦੀ ਸਿੱਖਿਆ ਆ, ਜਬਰ ਦਾ ਮੁਕਾਬਲਾ ਸਬਰ ਨਾ ਕਰਨਾ। ਜੇ ਜਬਰ ਕਰਨਗੇ ਆਪਾਂ ਸਬਰ ਰੱਖਾਂਗੇ। ਕੋਈ ਅਸੀਂ ਦਿੱਲੀ ਨਹੀਂ ਜਿੱਤਣ ਆਉਣਾ, ਆਪਣੀ ਤਾਕਤ ਦਾ ਦਿਖਾਵਾ ਕਰਨ ਆਉਣਾ ਔਰ ਸਰਕਾਰ ਨੂੰ ਝੁਕਾ ਕੇ ਮੁੜਾਂਗੇ ਜਿੰਨੀ ਮਰਜ਼ੀ ਲੰਬੀ ਲੜਾਈ ਚੱਲੇ। ਡਾਕਟਰ ਦਰਸ਼ਨਪਾਲ ਜੀ ਨੇ, ਡਾਕਟਰ ਸਾਹਿਬ, ਅੱਜ ਦੀ ਮੀਟਿੰਗ ਤੋਂ ਬਾਅਦ ਕੀ ਸੰਦੇਸ਼ ਸਾਰੇ ਭਾਰਤ ਵਾਸੀਆਂ ਦੇ ਤੱਕ ਪਹੁੰਚਾਉਣਾ ਚਾਹੁੰਦੇ ਹੋ ਅਤੇ ਕਿਵੇਂ ਇਸ ਮੀਟਿੰਗ ਦਾ ਸੰਦੇਸ਼ ਵੀ ਦੇਣਾ ਚਾਹੁੰਦੇ ਹੋ ਅਤੇ 26 ਦੇ ਬਾਰੇ ਵੀ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਮੈਂ ਅੱਜ ਸਾਰੇ ਦੇਸ਼ ਅਤੇ ਵਿਦੇਸ਼ ਰਹਿੰਦੇ ਭਾਰਤੀਆਂ ਨੂੰ ਅਤੇ ਪੰਜਾਬ ਦੇ ਲੋਕਾਂ ਨੂੰ, ਸਾਰਿਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਅੱਜ ਦੀ ਮੀਟਿੰਗ ਜਿਹੜੀ 11ਵੇਂ ਰਾਊਂਡ ਦੀ ਮੀਟਿੰਗ ਸੀ, ਅੱਜ ਦੀ ਮੀਟਿੰਗ ਕਾਮਯਾਬ ਨਹੀਂ ਰਹੀ। ਸੋ ਸਰਕਾਰ ਨਾਲ ਹੁਣ ਮੀਟਿੰਗ ਕਦੋਂ ਹੁੰਦੀ ਹੈ, 26 ਤੋਂ ਪਹਿਲਾਂ ਹੁੰਦੀ ਹੈ ਜਾਂ ਬਾਅਦ 'ਚ ਹੁੰਦੀ ਹੈ, ਕਿਵੇਂ ਹੁੰਦੀ ਹੈ, ਉਹ ਹੁਣ ਆਉਣ ਵਾਲਾ ਸਮਾਂ ਦੱਸੂਗਾ। ਪਰ ਸਾਡੇ ਜਿਹੜੇ ਪ੍ਰੋਗਰਾਮ ਨੇ ਉਹ ਉਵੇਂ ਹੀ ਕਾਇਮ ਨੇ ਅਤੇ 26 ਤਰੀਕ ਦਾ ਸਾਡਾ ਜਿਹੜਾ ਪ੍ਰੋਗਰਾਮ ਹੈ ਉਹ ਅਟਲ ਹੈ। ਉਹ 26 ਤਰੀਕ ਦੇ ਪਰੇਡ ਦਿੱਲੀ ਸ਼ਹਿਰ ਦੇ ਅੰਦਰ ਜਿਹੜੀ ਕੀਤੀ ਜਾਣੀ ਹੈ, ਉਹਦੇ ਰੂਟ ਦੇ ਵਾਸਤੇ ਦਿੱਲੀ ਦੀ ਪੁਲਿਸ ਨਾਲ ਗੱਲਬਾਤ ਚੱਲ ਰਹੀ ਹੈ, ਉਹ 1-2 ਦਿਨ 'ਚ ਫਾਈਨਲ ਹੋ ਜਾਊਗਾ। ਅਤੇ ਮੇਰੀ ਅਪੀਲ ਹੈ ਵੱਧ ਤੋਂ ਵੱਧ ਦਿੱਲੀ ਦੇ ਇਰਦ ਗਿਰਦ ਦੇ ਸੂਬਿਆਂ ਦੇ ਲੋਕਾਂ ਨੂੰ ਕਿ ਵੱਡੀ ਗਿਣਤੀ ਦੇ ਵਿੱਚ ਆਪਣੇ ਵਾਹਨਾਂ ਦੇ ਨਾਲ, ਬੇਸ਼ੱਕ ਟਰੈਕਟਰ ਨੇ ਜਾਂ ਹੋਰ ਕੋਈ 4-ਵੀਲਰ ਵਾਹਨ ਨੇ ਅਤੇ ਜਾਂ ਕਿਸੇ ਵੀ ਤਰ੍ਹਾਂ ਬੱਸਾਂ ਦੇ ਤੁਸੀਂ ਪਹੁੰਚ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਦਿੱਲੀ 'ਚ ਇਹਨਾਂ ਮੋਰਚਿਆਂ 'ਤੇ ਪਹੁੰਚੋ ਤਾਂ ਜੋ 26 ਤਰੀਕ ਦੇ ਪ੍ਰੋਗਰਾਮ ਨੂੰ ਆਪਾਂ ਪੂਰਾ ਕਾਮਯਾਬ ਕਰ ਸਕੀਏ ਅਤੇ ਇੱਕ ਪੂਰਾ ਦਬਾਅ ਬਣਾ ਸਕੀਏ ਦਿੱਲੀ ਦੀ ਸਰਕਾਰ ਦੇ ਉੱਤੇ, ਆਪਣੀ ਕੇਂਦਰ ਦੀ ਸਰਕਾਰ ਦੇ ਉੱਤੇ, ਕਿ ਉਹ ਆਪਣੇ ਇਹਨਾਂ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ ਇਹਨੂੰ ਮੰਨਣ ਵਾਸਤੇ ਮਜਬੂਰ ਹੋ ਸਕੇ ਅਤੇ ਕਿਸਾਨ ਆਪੋ ਆਪਣੀ ਘਰੀਂ ਇੱਕ ਅਚੀਵਮੈਂਟ ਲੈ ਕੇ, ਇੱਕ ਪ੍ਰਾਪਤੀ ਲੈ ਕੇ ਵਾਪਸ ਪਰਤ ਸਕਣ। ਧੰਨਵਾਦ ਰਾਜਵਾਲ ਸਾਹਿਬ। ਇੱਕ ਬਹੁਤ ਸਵਾਲ ਆ ਰਿਹਾ ਸੀਗਾ ਬਹੁਤ ਲੋਕਾਂ ਦੇ ਵੱਲੋਂ ਕਿ ਤੁਸੀਂ ਕੋਈ ਰੂਟ ਪਲਾਨ ਕੀਤਾ, ਬਲਿਊ ਪ੍ਰਿੰਟ ਤਿਆਰ ਕੀਤੇ ਨੇ ਕਿ ਕਿੱਥੋਂ ਕਿੱਥੇ ਤੱਕ ਟਰੈਕਟਰ ਮਾਰਚ ਕਰੋਗੇ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸ ਦਿਓ ਪਲੀਜ਼। ਅਸੀਂ ਪੁਲਿਸ ਨੂੰ ਸਾਫ਼ ਦੱਸ ਦਿੱਤਾ ਸੀ ਵੀ ਅਸੀਂ ਸਾਰੇ ਨਾਕਿਆਂ ਤੋਂ ਜਿਹੜੀ ਅੰਦਰ ਹੈ, ਜਿਹਨੂੰ ਆਊਟਰ ਰਿੰਗ ਰੋਡ ਕਹਿੰਦੇ ਨੇ, ਉਹਦੇ 'ਤੇ ਚੱਲ ਕੇ ਵਾਪਸ ਜਿੱਥੋਂ ਚੱਲਾਂਗੇ ਉੱਥੇ ਹੀ ਵਾਪਸ ਆਉਣਾ। ਅਸੀਂ ਹੋਰ ਕੋਈ, ਉਹ ਸਾਨੂੰ ਕਹਿੰਦੇ ਰਹੇ ਤੁਸੀਂ KMP 'ਤੇ ਕਰ ਲਓ, ਫਲਾਣੇ 'ਤੇ ਕਰ ਲਓ, ਅਸੀਂ ਸਾਰਾ ਜਵਾਬ ਦੇ ਦਿੱਤਾ ਵੀ ਉੱਥੇ ਕਿਤੇ ਨਹੀਂ ਅਸੀਂ ਜਾਣਾ। ਅਸੀਂ ਸਾਡਾ ਜਿਹੜਾ ਹੈਗਾ ਟਾਰਗੇਟ ਉਹ ਜਿਹੜੀ ਆਊਟਰ ਰਿੰਗ ਰੋਡ ਹੈ ਉਹਦੇ ਉੱਤੇ ਹੈ ਔਰ ਸਾਰੇ ਕਿਸਾਨ ਸ਼ਾਂਤੀ ਨਾਲ ਕਰਨਗੇ। ਔਰ ਇਹ ਵੀ ਉਹਨਾਂ ਨੂੰ ਕਹਿ ਦਿੱਤਾ ਸੀ ਅਸੀਂ ਸ਼ਾਂਤਮਈ ਰਹਾਂਗੇ, ਜੇ ਸਰਕਾਰ ਨੇ ਸ਼ਾਂਤੀ ਭੰਗ ਕਰਨੀ ਉਹਦੀ ਜ਼ਿੰਮੇਵਾਰੀ ਸਰਕਾਰ ਦੀ ਹੋਏਗੀ, ਅਸੀਂ ਅਮਨ ਭੰਗ ਨਹੀਂ ਕਰਾਂਗੇ। ਇਹ ਵੀ ਦੇਖਿਆ ਕਈ ਸ਼ਰਾਰਤੀ ਅਨਸਰ ਕਿ ਇਹ ਡਰ ਗਏ ਦਿੱਲੀ ਦੇ ਆਊਟਰ ਰਿੰਗ ਰੋਡ 'ਤੇ ਕਰ ਰਹੇ ਨੇ, ਸ਼ਾਇਦ ਉਹਨਾਂ ਨੂੰ ਪਤਾ ਨਹੀਂ ਕਿ ਜਿਹੜਾ ਆਊਟਰ ਰਿੰਗ ਰੋਡ ਆ ਉਹ ਦਿੱਲੀ ਦੇ ਬਾਹਰ ਨਹੀਂ, ਦਿੱਲੀ ਦੇ ਵਿੱਚ ਹੈ। ਉਹ ਜਿਹੜਾ ਰਿੰਗ ਰੋਡ ਜਿਹਨੂੰ ਅਸੀਂ ਰਿੰਗ ਰੋਡ ਕਹਿੰਦੇ ਹਾਂ ਉਹ ਹੈ ਅਸਲ ਵਿੱਚ ਆਊਟਰ ਰਿੰਗ ਰੋਡ। ਜਿਹੜਾ ਹੁਣ ਬਣਾਇਆ ਉਹ ਤਾਂ ਹਰਿਆਣੇ ਵਿੱਚ ਪੈਂਦਾ, KMP ਉੱਥੇ ਨਹੀਂ। ਜਿਹੜਾ ਅੰਦਰ ਜਿੱਥੇ ਜਾ ਕੇ ਅਸੀਂ ਆਜ਼ਾਦਪੁਰ ਮੰਡੀ ਨੂੰ ਜਿੱਥੋਂ ਸਿੱਧੇ ਹੁੰਦੇ ਹਾਂ ਉਹਨੂੰ ਆਊਟਰ ਰਿੰਗ ਰੋਡ ਕਹਿੰਦੇ ਨੇ। ਜਿਹਦੇ 'ਤੇ ਬੱਸ ਸਟੈਂਡ ਹੈ, ਜਦੋਂ ਅਸੀਂ ਏਅਰਪੋਰਟ ਨੂੰ ਜਾਂਦੇ ਹਾਂ ਉਹਦਾ ਨਾਂ ਆਊਟਰ ਰਿੰਗ ਰੋਡ ਹੈ, ਰਾਜਘਾਟ ਨੂੰ ਆਉਂਦੇ ਹਾਂ, ਬਿਲਕੁਲ ਉਹ ਉਹਦਾ ਨਾਂ ਆਊਟਰ ਰਿੰਗ ਰੋਡ ਹੈ। ਬਿਲਕੁਲ ਜੀ, ਜਿਵੇਂ ਰਾਜੇਵਾਲ ਜੀ ਨੇ ਵੀ ਦੱਸਿਆ ਕਿ ਆਊਟਰ ਰਿੰਗ ਰੋਡ ਦੇ ਉੱਪਰ ਮਾਰਚ ਹੋਵੇਗਾ, ਪਰ ਆਊਟਰ ਰਿੰਗ ਰੋਡ ਦਿੱਲੀ ਦੇ ਬਾਹਰ ਨਹੀਂ ਹੈ, ਉਹ ਦਿੱਲੀ ਦੇ ਵਿੱਚ ਹੈ। ਸ਼ਰਾਰਤੀ ਅਨਸਰਾਂ ਤੋਂ ਬਚੋ, ਉਹਨਾਂ ਦੀਆਂ ਅਫਵਾਹਾਂ 'ਤੇ ਯਕੀਨ ਨਾ ਕਰੋ। ਬਹੁਤ ਸਾਡੇ ਸਿਆਣੇ ਨੇ, ਯੂਨੀਅਨ ਲੀਡਰ ਬਹੁਤ ਵਧੀਆ ਸੁਚੱਜੇ ਤਰੀਕੇ ਨਾਲ ਲੀਡ ਕਰ ਰਹੇ ਨੇ।